2:13 ਤੇ ਪਤਾ ਲੱਗਾ ਲਾਗੂ ਗੁਆਂਢੋ ਫੋਨ ਗਿਆ ਲਾਗੇ ਨਿੱਕੀ ਗੱਡੀ ਡੱਕੀ ਆ ਉਹ ਨਾ ਹੂਟਰ ਮਾਰਨ ਦੀ ਆਪਦਾ ਇਹਦਾ ਅੱਗ ਲੱਗੀ ਦਾ ਕਰਕੇ ਤੇ ਨਾ ਕਿਹਾ ਵੀ ਤੇਰੀ ਗੱਡੀ ਨੂੰ ਕੋਈ ਲੱਗਾ ਵਾ ਕੋਈ ਕਰਨ ਦਿਆ ਵਾ ਵੀ ਵੇਖ ਕੋਠੇ ਚੜ ਕੇ ਮੈਂ ਕੋਠੇ ਚੜ ਕੇ ਵੇਖਿਆ ਤੇ ਗੱਡੀ ਨੂੰ ਹਾਥੀ ਨੂੰ ਅੱਗ ਲੱਗੀ ਹੱਥ ਪੂਰਾ ਮਚਣ ਦਿਆ ਉਹ ਤੇਲ ਪਾਉਣ ਦਿਆ ਵਾ ਆਹੋ ਅੱਗ ਲਾਉਣ ਦਿਆ ਉਹ ਮਚਾਉਣ ਦਿਆ ਉਹ अपने हाथी अग लगी हांजी आप दो साल हो गए हाथी डकी अपना थां के बकाना थां नहीं अपना आपदा ही हाथी सारा सवट के सवाही हो गया सराई बस लोहा लोहे वजह विच कागज के पत्र टोटली विच ही हांजी ਤੁਹਾਨੂੰ ਕੀ ਲੱਗਦਾ ਕਿਹਨੇ ਅੱਗ ਲਾਈ ਆ ਭਾਜੀ ਸ਼ਰਿਆਂ ਵੀ ਸਭ ਕੁਛ ਦਿਖ ਨਹੀਂ ਦਿਆ ਵਾ ਹੁਣ ਕੈਮਰੇ ਲੱਗੇ ਕੈਮਰੇ 'ਚ ਬੜੀ ਧੁੰਦ ਪਈ ਸੀ ਹਾਂਜੀ ਤੁਹਾਨੂੰ ਫਿਰ ਕਿਵੇਂ ਪਤਾ ਲੱਗਾ ਮਾਮਾ ਜੀ ਨੇ ਫੋਨ ਲਾਇਆ ਸੀ ਮਾਮਾ ਜੀ ਮੇਰੇ ਰਾਜਵਿੰਦਰ ਸਿੰਘ ਗੱਲਬਾਤ ਕੋਈ ਨਹੀਂ ਇਹਨੂੰ 2:13 ਤੇ ਪਤਾ ਲੱਗਾ ਲਾਗੂ ਗੁਆਂਢੋ ਫੋਨ ਗਿਆ ਲਾਗੇ ਨਿੱਕੀ ਗੱਡੀ ਡੱਕੀ ਆ ਉਹ ਨਾ ਹੂਟਰ ਮਾਰਨ ਦੀ ਆਪਦਾ ਇਹਦਾ ਅੱਗ ਲੱਗੀ ਦਾ ਕਰਕੇ ਤੇ ਨਾ ਕਿਹਾ ਵੀ ਤੇਰੀ ਗੱਡੀ ਨੂੰ ਕੋਈ ਲੱਗਾ ਵਾ ਗੁਲਤ ਕਰਨ ਦਿਆ ਵਾ ਵੀ ਵੇਖ ਕੋਠੇ ਚੜ ਕੇ ਮੈਂ ਕੋਠੇ ਚੜ ਕੇ ਵੇਖਿਆ ਤੇ ਗੱਡੀ ਨੂੰ ਹਾਥੀ ਨੂੰ ਅੱਗ ਲੱਗੀ ਹਾਥੀ ਪੂਰਾ ਮਚਣ ਦਿਆ ਤੇ ਰਾਤ ਕਿਦੋਂ ਖੜਾ ਕੀਤਾ ਅੱਗੇ ਰਾਤ ਅਸੀਂ 4 ਵਜੇ ਦਾ ਖੜਾ ਕੀਤਾ ਸ਼ਾਮ ਨੂੰ ਅੱਛਾ ਕੀ ਕੰਮ ਕਾਰ ਕਰਦੇ ਹੁੰਦੇ ਹਲਵਾਈ ਦਾ ਕੰਮ ਕਰਦੇ ਜੀ ਕਿਸੇ ਨੇ ਰੰਜਿਸ਼ ਤਾਂ ਸਾੜਿਆ ਨਹੀਂ ਕੋਈ ਪਤਾ ਨਹੀਂ ਹੁਣ ਕਿੱਦਾਂ ਹੋਇਆ ਕਿਸੇ ਨੇ ਕੀ ਕਰ ਸਕਿਆ ਮੈਂ ਨਜਾਇਜ਼ ਕਿਸੇ ਦਾ ਭਾਣਾ ਨਹੀਂ ਲਾ ਸਕਦੇ ਜਦੋਂ ਸਾਹਮਣੇ ਕੈਮਰੇ ਵੀ ਲੱਗੇ ਤੁਹਾਡੇ ਕੋਈ ਵਿੱਚ ਨਹੀਂ ਉਹਦੇ ਆਉਂਦੇ ਆ ਧੁੰਦਾ ਕਰਕੇ ਜੀ ਅੱਛਾ ਹਾਂਜੀ ਚੈੱਕ ਹੋਇਆ ਸਰ ਕਿੰਨੇ ਵਾਹਵਾ ਨੁਕਸਾਨ ਹੋ ਗਿਆ ਨਾ ਤੁਹਾਡਾ ਪੱਲੇ ਕੁਛ ਨਹੀਂ ਰਹੇਗਾ ਲੋਹਾ ਰਹੇਗਾ ਕਬਾੜੀਏ ਦਾ ਜੀ ਹੋਰ ਵਿੱਚ ਕੁਛ ਹੈਗਾ ਸੀ ਕਾਗਜ਼ ਪੱਤਰ ਜੋ ਵੀ ਸਾਰਾ ਇਹਦਾ ਜੋ ਐਫੀਡੇਵਿਟ ਜੋ ਕਰਾਇਆ ਸਾਰਾ ਵਿੱਚ ਹੀ ਹੈ ਕੁਛ ਮੇਰੇ ਕੋਲ ਸਬੂਤ ਨਹੀਂ ਹੈਗਾ ਇਹਦਾ ਮੈਨੂੰ ਇਹ ਸਵੇਰੇ ਪਤਾ ਲੱਗਾ ਜੀ ਇਸ ਗੱਡੀ ਨੂੰ ਅੱਗ ਲੱਗੀ ਆ ਜੋ ਮੇਰੀ ਜੱਜਮੈਂਟ ਆ ਇਹ ਕਿਸੇ ਸ਼ਰਾਰਤੀ ਅੰਸਰ ਦਾ ਕੰਮ ਆ ਬੜੀ ਮਾੜੀ ਗੱਲ ਆ ਇਸ ਤਰ੍ਹਾਂ ਦੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ ਪਰ ਜੋ ਵੀ ਆ ਦੁੱਖ ਦਾਏਗਾ ਅਗਰ ਕਿਸੇ ਗੱਡੀ ਵਾਲੇ ਦੇ ਨਾਲ ਕੋਈ ਰੰਜਿਸ਼ ਸੀ ਤਾਂ ਵੈਸੇ ਕੋਈ ਕੱਢੇ ਇਹ ਕੋਈ ਗੱਲ ਬੰਦਿਆਂ ਵਾਲੀ ਨਹੀਂ ਰਾਤ 2:30 ਦੀ ਕਹਿੰਦੇ ਘਟਨਾ ਨਾ ਹਾਂਜੀ ਮੈਨੂੰ ਤਾਂ ਸਵੇਰੇ ਪਤਾ ਲੱਗਿਆ ਇਸ ਤਰ੍ਹਾਂ ਪਤਾ ਇਹਨਾਂ ਦੇ ਦੱਸਣ ਮੁਤਾਬਕ ਰਾਤ 1:30 ਦੇ ਕਰੀਬ ਗੱਲ ਆ ਜਦੋਂ ਕੱਕ ਲੱਗੀ ਆ ਟਾਇਰ ਦਾ ਪਟਾਕਾ ਪਿਆ ਇਹਨਾਂ ਨੂੰ ਕਿਤੇ ਪਤਾ ਲੱਗਾ ਉੱਠ ਕੇ ਇਹਨਾਂ ਨੂੰ ਗੁਆਂਢੀਆਂ ਨੇ ਫੋਨ ਕੀਤਾ ਆਣ ਕੇ ਇੱਥੇ ਵੀ ਹੋਰ ਵੀ ਆਉਂਦੀਆਂ ਗੁਆਂਢੀਆਂ ਨੇ ਆਣ ਕੇ ਪਾਣੀ ਪਾ ਕੇ ਅਤੇ ਅੱਗ ਬੁਝਾਈ ਗੱਲਬਾਤ ਕੁਛ ਨਹੀਂ ਆਪਣੇ ਗੁਆਂਢੀ ਆਪਣਾ ਮੁੰਡਾ ਆ ਅਤੇ ਇਹਦੀ ਥਾਂ ਨੇ ਆਪਣੇ ਥਾਂ ਜਾਣ ਕੇ ਹਾਥੀ ਡੱਕਿਆ ਹੋਇਆ ਸੀ ਅਤੇ 2:15 ਦੇ ਵਿੱਚ ਜਾਣੀ ਕਿ ਵਾਹਵਾ ਰੌਲਾ ਪੈ ਜਾਂਦਾ ਸੀ ਅਤੇ ਅਸੀਂ ਸਾਰਿਆਂ ਨੇ ਬਾਹਰ ਨਿਕਲ ਕੇ ਦੇਖਿਆ ਤਾਂ ਜਾਣੀ ਕਿ ਛੋਟਿਆਂ ਸੀ ਇਹਨੂੰ ਅੱਗ ਲੱਗੀ ਹੋਈ ਸੀ ਅਤੇ ਫਿਰ ਅਸੀਂ ਲਾਗੋਂ ਪੀਰਾਂ ਦੀ ਜਗ੍ਹਾ ਤੋਂ ਲਾਗੇ ਹੋਰ ਘਰਾਂ ਲਾਗੇ ਜਿਹੜੇ ਇੰਨੇ ਵੀ ਘਰ ਸੀ ਅਸੀਂ ਪਾਣੀ ਪੂਣੀ ਲਿਆਣ ਕੇ ਉੱਤੇ ਹਾਥੀ ਪਾਇਆ ਜਿੰਨੇ ਜੋ ਕਿ ਹੋਇਆ ਕੋਸ਼ਿਸ਼ ਕੀਤੀ ਹਾਥੀ ਬਚਾਉਣ ਦੀ ਪਰ ਹਾਥੀ ਬਚਾ ਨਹੀਂ ਹੈ ਸੜ ਕੇ ਸਾਰਾ ਸਵਾਈ ਹੋ ਗਿਆ ਅਤੇ ਹੁਣ ਸਿਰਫ ਇੱਕ ਕੁਆੜੀ ਵਾਲਾ ਸਾਹਿਬ ਵੀ ਨਾ ਕਿਹਾ ਕਿ ਨਾ ਕੋਈ ਦੁਸ਼ਮਣ ਨਾ ਕੋਈ ਲੈਣ ਨਾ ਕੋਈ ਦੇਣ ਜੇ ਕਿਸੇ ਨੇ ਕੋਈ ਗੱਲਬਾਤ ਇਹਦੇ ਨਾਲ ਗੱਲ ਕਰ ਸਕਦਾ ਸੀ ਪਰ ਫਿਲਹਾਲ ਦੀ ਘੜੀ ਦੱਕਦਾ ਜੇ ਕੈਮਰੇ ਦੇ ਲੱਗੇ ਹੋਏ ਤਾਂ ਕੈਮਰੇ 'ਚ ਕੁਛ ਨਹੀਂ ਆਉਂਦਿਆ ਬਾਕੀ ਹੁਣ ਦੇਖਦੇ ਮੈਂ ਗੱਡੀ ਕੀ ਪਾਉਂਦਾ ਜੇ ਹਾਂਜੀ ਤੁਹਾਨੂੰ ਕੀ ਲੱਗਦਾ ਕਿਸੇ ਨੇ ਅੱਗ ਲਾਈ ਵੀ ਇਹ ਤਾਂ ਹੁਣ ਕੈਮਰੇ 'ਤੇ ਕਲੀਅਰ ਕਰਦੇ ਕੈਮਰੇ 'ਚ ਧੁੰਦ ਪੈਣ ਕਰਕੇ ਕੁਛ ਆ ਵੀ ਨਹੀਂ ਰਿਹਾ ਜੇ ਕਿਸੇ ਦੇ ਹੁਣ ਆਪਾਂ ਕੁਛ ਕਹਿ ਵੀ ਸ਼ੱਕ ਕਰ ਨਹੀਂ ਸਕਦੇ ਕਿਉਂਕਿ ਨਜਾਇਜ਼ ਕਿਸੇ ਨੂੰ ਕਹਿ ਵੀ ਨਹੀਂ ਸਕਦੇ ਤੂੰ ਅੱਗ ਲਾਈ ਆ ਕਿਉਂਕਿ ਕਿਸੇ ਨਾਲ ਕੋਈ ਲੜਾਈ ਝਗੜਾ ਕਿਸੇ ਨਾਲ ਤਾਂ ਹੈ ਨਹੀਂ ਆ ਕਿਉਂਕਿ ਹੁਣ ਦੋ ਗੱਡੀਆਂ ਖਲੋਤੀਆਂ ਸੀ ਅਤੇ ਇੱਕ ਗੱਡੀ ਨੂੰ ਕਿਉਂ ਅੱਗ ਲੱਗੀ ਹੈ ਨਾ ਇਹ ਗੱਲ ਤਾਂ ਹੈਗੀ ਹੁਣ ਗੱਡੀਆਂ ਦੋ ਖਲੋਤੀਆਂ ਸੀ ਪਰ ਹੁਣ ਰੱਬ ਹੀ ਜਾਣਦਾ ਵੀ ਇਸਨੇ ਕਿਉਂ ਕਿਸੇ ਨੇ ਛੇੜ ਛਾੜਖਾਨੀ ਕੀਤੀ ਜਾਂ ਕਿ ਉਦੋਂ ਅੱਗ ਲੱਗੀ ਆ ਗੱਡੀਆਂ ਦੋਵੇਂ ਏਸੀ ਦੀਆਂ ਦੂਜੀ ਗੱਡੀ ਵੀ ਇਹਦੀ ਅਲਟੋ ਸੀ ਹਲਵਾਈ ਦਾ ਕੰਮ ਕਰਦਾ ਮੁੰਡਾ ਹੈ ਅਤੇ ਬਾਕੀ ਯਾਰ ਕਈ ਡੱਕ ਲੈਂਦਾ ਦੂਜੇ ਪਾਸੇ ਅਤੇ ਕਈ ਯਾਰ ਇਹ 'ਚ ਲਿਆ ਕੇ ਡੱਕ ਲੈਂਦਾ ਵਾ ਤੋਂ ਤਾਂ ਰੱਬ ਹੀ ਜਾਣਦਾ ਵੀ ਜਾਂ ਕਿਸੇ ਨੇ ਸ਼ੈਤਾਨੀ ਕੀਤੀ ਇਹਦੇ ਨਾਲ ਜਾਂ ਉੱਦਾਂ ਲੱਗੀ ਅੱਗ ਆਪਾਂ ਇਹਦੇ ਬਾਰੇ ਕੁਛ ਨਾ ਕਿਤੇ ਨਜਾਇਜ਼ ਨਾ ਹੀ ਲਾ ਸਕਦੇ ਹਾਂ ਅੱਜ ਜਿੱਦਾਂ ਹੁਣ ਲੱਗ ਗਿਆ ਲਫਾਫੇ ਲਫੂਫੇ ਜਾਂ ਰੂੜੀਆਂ ਵੀ ਹੈ ਨਾ ਅੱਜ ਲੱਗ ਗਏ ਰੂੜੀ ਵੀ ਹੋ ਸਕਦਾ ਰੂੜੀ ਤੋਂ ਵੀ ਕੋਈ ਨਾ ਕਿਸੇ ਨੇ ਅੱਗ ਸ਼ਾਮੀ ਦੀ ਲਾਈ ਹੋਵੇ ਕਿਉਂਕਿ ਸ਼ਾਮੀ 4 ਵਜੇ ਜਾ ਕੇ ਅੱਧਾ ਡੱਕਿਆ ਹੋਇਆ ਵਾ ਅੱਗੇ 2:25 ਸਾਲ ਹੋ ਚੱਲੇ ਇੱਥੇ ਡੱਕ ਦਾ ਥਾਂ ਇਸੇ ਦਾ ਆਪਦਾ ਮੁੰਡੇ ਦਾ ਅੱਛਾ ਅਤੇ ਮਾਣੀ ਕਿ ਥਾਂ ਵੀ ਕੋਈ ਬਗਾਨਾ ਹੈ ਨਹੀਂ ਆ